हाँ मैं हिम्मत हाँ उम्र दा लिहाज करदी नहीं, हाँ मैं हिम्मत हाँ उम्र दा लिहाज करदी नहीं, जेड़ी रूह च वस जानी आ उनू आबाद कर देनी आ मरदी नहीं, उनू आबाद कर देनी आ मरदी नहीं। सब तो पहला सारिया नू मेरे यानी बलजीत शर्मा वालों मोह भिजी सत श्री अकाल। सो अज मैं तुहानू एक अजिही नारी शक्ति दे नाल मिलवाउण जा रही हाँ जिहड़ी बहुत सारिया कलावां दी मालिक है। घर नू चलाउण वाली एक बहुत ही प्यारी माँ ते उस दे नाल मॉडल एक्टर एंकर इन्हां इह सारिया जिहड़ियां खूबियां ने उन्हां दे विच कुट कुट के भरिया हन। सो मेरी मुराद है चरणप्रीत कौर जी यानी कि ज्योति अरोड़ा जी। सब तो पहला ज्योति अरोड़ा जी साढ़े स्टूडियो दे विच तुहाडा निघा स्वागत है, सत श्री अकाल। धन्यवाद तुहाडा, बहुत बहुत धन्यवाद अज तुसी मैनू इत्थे बुलाया, बहुत वधिया लग रहा मैनू अज इत्थे आके। सारिया नू ही मेरे वल्लों प्यार भरी सत श्री अकाल। जिन्ने ही वधिया सुभा दे मालक हो उन्ने ही सोहणे तुसी लग रहे हो, बहुत ही प्यारे देखण विच लग रहे हो। ते सब तो पहला मैं पुछना चाहांगी कि घर परिवार दे विच कौन कौन ने ते पिछोकड़ तुहाडा जिहड़ा बचपन दा समां है उह कित्थे बीतिया। मैं बचपन तो ही शुरू करांगी। सब तो पहले बचपन मैं लुधियाना दी जम्मपल हाँ, मेरा बर्थ लुधियाना विच होया सिटी दे विच जी, ते उत्थे ही मेरा बचपन सारा बीतिया। स्टडीज़ भी मेरी उत्थे ही कंप्लीट हुई हैं जी, प्लस टू तक मैं उत्थे ही कीता लुधियाना दे विच जी। फिर मेरी मैरिज हो गई, उस तो बाद मेरी शहर बदल गया, नवा शहर दे विच मैं आ गई। अच्छा जी, मतलब बारहवीं तो बाद ही तुहाडी जिहड़ी शादी है हो गई। हाँ जी, इन्नी छोटी उम्रे शादी दा सबब किने बनिया? बस जिस तरह घर दे कुछ मेरे पेरेंट्स ठीक ने, मेरे पापा ठीक नहीं रहिंदे सीगे जी, ते उन्हां दी खराब सेहत कारण उन्होंने सोचा कि मेरी ए वड्डी बेटी है मैं इहदा विआह कर दिंदा तां चलो इक मेरा भार लग जांदा है, भार लग जांदा, ते इस करके मेरी जल्दी विआह हो गया। मैं प्लस टू भी बाद विच कीती अपनी। वाह जी वाह, आफ्टर मैरिज मैं प्लस टू कीती, उहदे एग्जाम दित्ते मैं लुधियाने जाके ही। अच्छा जी, और मैं सोचा कि मैं पहले अपनी पढ़ाई पूरी करनी है जी, उस तो बाद मैं फिर बी ए प्राइवेट और एम ए, मैं ट्रिपल एम ए कर चुकी हूँ हुण पंजाब यूनिवर्सिटी चंडीगढ़ तो जी, ते मैं सारी स्टडीज अपनी प्राइवेट कीतियां घर बैठ के ही जी, बच्चियां दे नाल। जिस तरह मैं तुहानूं दस्सिया मेरा 18 साल दी उम्र च ब्याह हो गया, ते मैं सारी स्टडीज ही बाद विच कीतियां। फिर नहीं, 18 साल दी उम्र दे विच ब्याह हो जाना, उस तो बाद सौरा परिवार दीआं सारीआं जिम्मेवारियां नूं संभालना, ते सौरा परिवार दे विच जाके फिर इन्नी छोटी जी उम्र विच इन्नीआं जिम्मेवारियां किवें सांभीआं? बहुत ही मुश्किल आईआं, जिस तरह सुनन च भी अज मैनूं लगदा है। ते मैनूं मैं कहना चाहती हाँ कि उस टाइम मैं बचपन च सीगी हले, मैनूं लगता सी ओ टाइम ईजीली मेरे को निकल गया, शायद अज दी एज च हुंदी तां शायद मैं उन्नियां जिम्मेवारियां नहीं निभा पाउंदी, क्योंकि अच्छी तरह सौरा परिवार विच सेट ना हो पांदी क्योंकि उस टाइम च सीगा कि मैं एडजस्ट जल्दी नाल हुंदी गी, क्योंकि इन्नी सोच समझ नहीं सी। जे कोई कुछ कह भी दिंदा सीगा ते ओना नहीं दिल ते लगदा सी, क्योंकि इन्ना समझ ही नहीं सी। ते अजकल ते तुहानू पता ही है सोच शक्ति सहन शक्ति बिलकुल खत्म हो चुकी है। हां जी, ते अज कोई कुछ कहे तां सुननी हुंदा, ते ओ टाइम वधिया रहा मैनूं लगदा, वधिया सीगा ओ पीरियड जी, कि जिहड़ा एज जल्दी च मैरिज होना मेरे लिए फायदेमंद है। ओ सौरा परिवार विच ओनी जल्दी तुसीं एडजस्ट हो गए। हां जी हां जी, ते जिवें तुसीं मैनूं दस्सिया कि तुसीं बीए बाद विच कीती फिर एमए बाद विच कीती, ते सौरा परिवार दे विच इस पढ़ाई दे लई की दिक्कतां दा सामना करना पिया? बहुत सारिया मुश्किलों का सामना मैनू करना पिया, ईजी नहीं सी कुछ भी। हाँ जी, क्योंकि मैं मेरे बेटे भी दोनों इसे दौरान हुए ने जी, मेरे 19 ईयर्स दे विच एक बेटा हो गया मेरा। अच्छा, ते मैं ओदे नाल ही पहले तो मैं प्लस टू कंप्लीट कीती अपनी प्रेगनेंसी दे विच, उस तो बाद मैं बीए कॉरेस्पोंडेंस प्राइवेट अपने फॉर्म फिल किए, ते मैं जाती रही एग्जाम देने लिए। बहुत मुश्किल होंदिया सगिया, मैं पूरी पूरी रात बाथरूम विच बैठ के पढ़ती होंगी सी, पूरा दिन मैं घर का काम करना, पूरी रात मैं बैठ के पढ़ना, ताकि कल नू मैनू कोई ये नहीं कहे कि इन्ने पढ़ाई पिछे आ काम नहीं किया, जा इन्ने अपना बच्चा नहीं देखा, जा इन्ने आ काम घर का नहीं किया। सारी जिम्मेवारियां नू निभा के जो घर के सारिया ने सो जाना, मैं पूरी पूरी रात बैठ के अपने बाथरूम विच पढ़ना, ताकि किसी नू पता भी ना लगे मैं पढ़ रही हाँ, कोई मेरे करके डिस्टर्ब ना होए। जे मैं बाहर किते जाके पढ़दी हाँ तो मैनू ये मन च रहिंदा सी कि मेरा बेटा अंदर उठ के रो रहा कमरे विच, ते मैं बाहर पढ़ रही, मैनू आवाज नहीं ओदी आ रही, ਤਾਂ ਉਹ ਵੀ ਨਾ ਹੋਏ ਮੈਨੂੰ, ਮੈਂ ਉਹਦੇ ਨੇੜੇ ਹੀ ਰਵਾਂ, ਮੈਂ ਆਪਣੇ ਬਾਥਰੂਮ ਵਿੱਚ ਹੀ ਨੀਚੇ ਸਾਫ਼ ਕਰਕੇ ਬੈਠ ਜਾਣਾ, ਪੂਰੀ ਰਾਤ ਪੜ੍ਹਨਾ। ਮੇਰੇ ਹਸਬੈਂਡ ਨੇ ਪੂਰੀ ਸਵੇਰੇ ਜਦੋਂ ਉੱਠ ਕੇ ਦੇਖਣਾ ਮੈਨੂੰ, ਤਾਂ ਕਈ ਵਾਰੀ ਰੋਣਾ,
ਕਿ ਤੂੰ ਕਿਹੜਾ ਕਿਸੇ ਦਾ ਕਰਜ਼ਾ ਦੇਣਾ, ਕਿ ਤੂੰ ਪੂਰੀ ਰਾਤ ਬੈਠ ਕੇ ਪੜ੍ਹ ਰਹੀ ਹੈ, ਤੂੰ ਕਿਹਦੇ ਲਈ ਕਰਨਾ ਇਹ ਸਭ ਕੁਛ, ਤੈਨੂੰ ਕੋਈ ਕਮੀ ਨਹੀਂ ਹੈ, ਬਹੁਤ ਹੈ ਪਲੱਸ ਟੂ, ਤੂੰ ਨਾ ਕਰ। ਲੇਕਿਨ ਮੈਨੂੰ ਸੀਗਾ ਮੈਂ ਆਪਣੇ ਪਾਪਾ ਨਾਲ ਕੀਤਾ ਵਾਅਦਾ ਪੂਰਾ ਕਰਨਾ, ਪਰ ਜਿੰਨਾ ਪਰਿਵਾਰ ਵਿੱਚ ਕੋਈ ਨਹੀਂ ਪੜ੍ਹਿਆ ਮੈਂ ਓਨਾ ਹੀ ਪੜ੍ਹਨਾ, ਤੇ ਤੁਸੀਂ ਮੈਨੂੰ ਰੋਕੋ ਨਹੀਂ, ਮੈਂ ਕਰਦੇ ਜਾਵਾਂ ਅੱਗੇ। ਤੇ ਮੈਨੂੰ ਇਹ ਨਹੀਂ ਹੈ ਕਿ ਉਹਦਾ ਫਲ ਮੈਨੂੰ ਕਦੋਂ ਮਿਲੇਗਾ, ਮੈਨੂੰ ਇਹ ਸੀਗਾ ਕੋਈ ਵੀ ਮੇਰੇ ਕੋਲ ਹਰ ਇੱਕ ਚੀਜ਼ ਖੋ ਸਕਦਾ, ਲੇਕਿਨ ਵਿਦਿਆ ਹੈ ਜਿਹੜੀ ਉਹ ਕੋਈ ਖੋ ਨਹੀਂ ਸਕਦਾ, ਇਹ ਮੇਰਾ ਉਹ ਗਹਿਣਾ ਜਿਹੜਾ ਕੋਈ ਨਹੀਂ ਖੋਏਗਾ। ਬਿਲਕੁਲ ਜੀ। ਤੇ ਮੈਂ ਇਹ ਜ਼ਰੂਰ ਰੱਖਣਾ ਚਾਹੁੰਦੀ ਹਾਂ ਆਪਣੇ ਕੋਲ, ਮੈਂ ਪੜ੍ਹਨਾ ਬਹੁਤ ਚਾਹੁੰਦੀ ਹਾਂ, ਪਲੀਜ਼ ਮੈਨੂੰ ਰੋਕਿਓ ਨਹੀਂ, ਤੇ ਮੈਂ ਪੜ੍ਹਦੀ ਜਾਵਾਂ। ਕਿਸੇ ਨੂੰ ਕੋਈ ਦੁੱਖ ਤਕਲੀਫ ਹੋਏਗਾ ਮੇਰੀ ਪੜ੍ਹਾਈ ਤੋਂ, ਤੇ ਮੈਂ ਉਹ ਜ਼ਿੰਮੇਵਾਰ ਹਾਂ ਉਹਦੀ। ਮੈਨੂੰ ਕੋਈ ਟਿਊਸ਼ਨ ਨਾ ਲੈ ਕੇ ਦਿਓ, ਮੈਨੂੰ ਕੋਈ ਬੁੱਕਸ ਨਾ ਲੈ ਕੇ ਦਿਓ, ਮੈਨੂੰ ਕੋਈ ਨੋਟਸ ਨਾ ਲਿਆ ਕੇ ਦਿਵੋ, ਮੈਂ ਆਪਣੇ ਆਪ ਹੀ ਮੈਨੇਜ ਕਰ ਲੂੰਗੀ ਸਾਰਾ ਕੁਛ। ਹਾਂ, ਔਰ ਮੈਂ ਪ੍ਰਾਈਵੇਟ ਹੀ ਉਸ ਟਾਈਮ 1000 rupees ਲੱਗਦਾ ਸੀ ਪਰ ਈਅਰ, ਤੇ ਮੈਂ ਉਹ ਕਰਕੇ ਹੀ ਪੂਰੀ ਆਪਣੀ ਸਟੱਡੀਜ਼ ਕੀਤੀਆਂ। ਮੈਂ MA ਕੀਤੀ ਹੈ ਪੰਜਾਬੀ ਦੀ, MA ਕੀਤੀ ਪਹਿਲੇ, ਉਸ ਤੋਂ ਬਾਅਦ ਸੋਸ਼ੀਓਲੋਜੀ ਦੀ, ਔਰ ਪੋਲੀਟੀਕਲ ਸਾਇੰਸ ਦੀ ਮੈਂ MA ਕੀਤੀ ਹੈ ਪੰਜਾਬ ਯੂਨੀਵਰਸਿਟੀ ਤੋਂ ਹੀ। ਸਭ ਤੋਂ ਪਹਿਲਾਂ ਤਾਂ ਮੇਰੇ ਅਤੇ ਸਾਰੇ ਦਰਸ਼ਕਾਂ ਵੱਲੋਂ ਤੁਹਾਨੂੰ ਵੱਡਾ ਸਾਰਾ ਸੈਲਿਊਟ ਕਿ ਤੁਸੀਂ ਇੰਨੀ ਛੋਟੀ ਜਿਹੀ ਉਮਰੇ ਇੰਨਾ ਕੁਛ ਕਰਦੇ ਗਏ, ਔਰ ਇੱਕ ਮਨ ਵਿੱਚ ਭਾਵਨਾ ਸੀ ਕਿ ਨਹੀਂ ਮੈਂ ਕਰਨਾ ਹੈ ਤੇ ਕਰਕੇ ਦਿਖਾਉਣਾ ਹੈ, ਤੇ ਆਪਣੇ ਮਾਂ ਬਾਪ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਕਰਨਾ ਹੈ। ਤੇ ਇਸ ਪੂਰੀ ਜਿਹੜੀ ਤੁਹਾਡੀ ਸੰਘਰਸ਼ ਕਹਿ ਲਵਾਂਗੀ ਮੈਂ, ਹੈ ਨਾ, ਉਹਦੇ ਦੌਰਾਨ ਸਭ ਤੋਂ ਜ਼ਿਆਦਾ ਸਪੋਰਟਿਵ ਕੌਣ ਰਿਹਾ ਸਹੁਰਾ ਪਰਿਵਾਰ ਦੇ ਵਿੱਚ? ਮੇਰੇ ਹਸਬੈਂਡ, ਜਿਨ੍ਹਾਂ ਨੇ ਹਮੇਸ਼ਾ ਹੀ ਮੇਰਾ ਸਾਥ ਦਿੱਤਾ। ਪਹਿਲੇ ਦਿਨ ਤੋਂ ਮੈਨੂੰ ਸਮਝਿਆ ਕਿ ਮੈਂ ਕੀ ਹਾਂ, ਮੈਂ ਕੀ ਕਰਨਾ ਚਾਹੁੰਦੀ ਹਾਂ, ਹਰ ਇੱਕ ਕਦਮ ਤੇ ਮੇਰਾ ਸਾਥ ਦਿੱਤਾ। ਕਹਿੰਦੇ ਨੇ ਨਾ ਇੱਕ ਮਰਦ ਤੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ, ਤੇ ਮੈਂ ਕਹਾਂਗੀ ਨਹੀਂ, ਮੇਰੀ ਕਾਮਯਾਬੀ ਪਿੱਛੇ ਮੇਰੇ ਹਸਬੈਂਡ ਦਾ ਬਹੁਤ ਹੀ ਵੱਡਾ ਹੱਥ ਹੈ, ਜਿਨ੍ਹਾਂ ਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਕਿਹਾ ਕਿ ਨਹੀਂ ਤੂੰ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੀ ਹੈ, ਜੇ ਤੂੰ ਪੜ੍ਹਨਾ ਚਾਹੁੰਦੀ ਹੈ ਤੇ ਪੜ੍ਹ। ਕਿਉਂਕਿ ਬਲਜੀਤ ਜੀ ਤੁਹਾਨੂੰ ਪਤਾ ਹੀ ਹੈ, ਆਫਟਰ ਮੈਰਿਜ ਬਹੁਤ ਸਾਰੀਆਂ ਲੜਕੀਆਂ ਨੂੰ ਗੱਲਾਂ ਸੁਣਨੀਆਂ ਪੈਂਦੀਆਂ ਕਿ ਪੜ੍ਹ ਕੇ ਕਰਨਾ ਕੀ ਹੈ, ਘਰ ਦੇ ਕੰਮ ਨੂੰ ਸੰਭਾਲੋ, ਜੇ ਪੜ੍ਹ ਗਈਆਂ ਤਾਂ ਫਿਰ ਨੌਕਰੀ ਕਰੋ, ਨਹੀਂ ਤਾਂ ਆਪਣੇ ਬੱਚੇ ਦੇਖੋ ਪਹਿਲੇ, ਪਹਿਲੇ ਬੱਚੇ ਦੇਖਣੇ ਜ਼ਰੂਰੀ ਹੈ, ਪੜ੍ਹਾਈ ਜ਼ਰੂਰੀ ਨਹੀਂ ਹੈ, ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰੀ ਹੈ, ਬਹੁਤ ਕੁਛ ਸੁਣਨਾ ਪੈਂਦਾ। ਲੇਕਿਨ ਉਹਨਾਂ ਸਭ ਨੂੰ ਨਜ਼ਰਅੰਦਾਜ਼ ਕਰਕੇ ਅੱਗੇ ਵਧਣਾ ਬਹੁਤ ਵੱਡਾ ਮੇਰੇ ਲਈ ਸਟਰਗਲ ਪੀਰੀਅਡ ਸੀਗਾ, ਜਿਹਨੂੰ ਅੱਜ ਮੈਂ ਯਾਦ ਕਰਦੀ ਹਾਂ ਤਾਂ ਮੇਰੀ ਅੱਖਾਂ 'ਚ ਆਪਣੇ ਆਪ ਹੀ ਆਂਸੂ ਆ ਜਾਂਦੇ ਨੇ ਕਿ ਨਹੀਂ ਪਤਾ ਨਹੀਂ ਮੈਂ ਕਿੱਦਾਂ ਕੀਤਾ ਹੋਏਗਾ, ਸ਼ਾਇਦ ਉਹ ਰੱਬ ਦੀ ਮਿਹਰ ਸੀਗੀ ਕਿ ਉਹ ਰਸਤੇ ਆਸਾਨ ਹੁੰਦੇ ਗਏ, ਆਪਣੇ ਆਪ ਹੁੰਦੇ ਗਏ, ਔਰ ਮੈਂ ਬਲਜੀਤ ਜੀ ਫਸਟ ਡਿਵੀਜ਼ਨ ਵਿੱਚ ਸਾਰੀਆਂ ਕਲਾਸਿਸ ਪਾਸ ਕੀਤੀਆਂ। ਵਾਹ ਜੀ, ਮਤਲਬ ਮੈਂ ਸੱਚਾਈ 'ਚ ਕਹਿ ਰਹੀ ਹਾਂ ਉਹ ਚੀਜ਼ ਕਿ ਮੈਂ ਉਨੇ ਮੈਨੂੰ ਮਾਰਕਸ ਮਿਲੇ ਜਿੰਨਾ ਮੈਂ ਲਿਖ ਕੇ ਵੀ ਨਹੀਂ ਆਉਂਦੀ ਸੀ, ਉਹ ਸਭ ਗੁਰੂ ਦੀ ਮੈਨੂੰ ਲੱਗਦਾ ਮਿਹਰ ਸੀਗੀ ਮੇਰੇ ਉੱਪਰ, ਉਹ ਵੀ ਚਾਹੁੰਦੇ ਸੀ ਕਿ ਮੈਂ ਉਹ ਕਰਕੇ ਦਿਖਾਵਾਂ। ਬਹੁਤ ਸਾਰੇ ਮੇਰੇ ਦੂਸਰੇ ਬੇਟੇ ਵਾਰੀ ਬਹੁਤ ਸਾਰੀਆਂ ਮੈਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਉਸ ਟਾਈਮ ਪ੍ਰੈਗਨੈਂਸੀ ਦੌਰਾਨ ਮੈਂ ਬਹੁਤ ਬਿਮਾਰ ਵੀ ਹੋ ਗਈ ਜੀ, ਤੇ ਉਹ ਐਗਜ਼ਾਮ ਮੈਂ ਬਿਮਾਰ ਦੀ ਹਾਲਤ ਵਿੱਚ ਦੇਣ ਜਾਂਦੀ ਸੀਗੀ ਕਿ ਮੈਂ ਬੈਠ ਵੀ ਨਹੀਂ ਸਕਦੀ ਸੀ, ਹੋਸਪਿਟਲ ਤੋਂ ਡ੍ਰਿਪ ਲੱਗੀ ਹੋਈ ਸੀਗੀ, ਬਟ ਮੈਨੂੰ ਸੀਗਾ ਨਹੀਂ ਜੇ ਮੈਂ ਇਸ ਸਾਲ ਨਹੀਂ ਦਿੱਤਾ ਪੇਪਰ ਤਾਂ ਮੈਨੂੰ ਫਿਰ ਅਗਲੇ ਸਾਲ ਮੇਰਾ ਬੇਬੀ ਹੋ ਜਾਏਗਾ ਤਾਂ ਮੈਨੂੰ ਹੋਰ ਮੁਸ਼ਕਿਲ ਹੋਏਗੀ, ਕਿ ਨਹੀਂ ਮੈਨੂੰ ਜਾਣ ਦਿਓ, ਮੈਂ ਜਿੱਦਾਂ ਵੀ ਕਰਾਂਗੀ ਮੈਂ ਲਿਖ ਕੇ ਆਵਾਂਗੀ, ਔਰ ਮੈਨੂੰ ਇੰਨਾ ਸੀਗਾ ਕਿ ਮੈਂ ਪਾਸ ਜ਼ਰੂਰ ਹੋਵਾਂਗੀ, ਅਤੇ ਉਹਦੇ ਵਿੱਚ ਵੀ ਮੈਂ 80-80 ਮਾਰਕਸ ਸਕੋਰ ਕੀਤੇ ਹੈ। ਅਤੇ ਮੈਨੂੰ ਲੱਗਦਾ ਤੁਸੀਂ ਤਾਂ ਜਿੰਨੇ ਵੀ ਮੇਰੇ ਸੁਣਨ ਵਾਲੇ ਸਰੋਤਾ ਨੇ ਉਹਨਾਂ ਦੇ ਲਈ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਹੋ, ਅਤੇ ਮੈਨੂੰ ਇੱਕ ਨਾ ਸ਼ੇਅਰ ਯਾਦ ਆ ਗਿਆ ਤੁਹਾਨੂੰ ਦੇ, ਮਤਲਬ ਤੁਹਾਡਾ ਸਾਰੀਆਂ ਇਹ ਗੱਲਾਂ ਸੁਣ ਕੇ, ਕਿ ਆਸਾਨੀਓ ਸੇ ਨਾ ਪੂਛ ਰਾਸਤਾ ਆਪਣੀ ਮੰਜ਼ਿਲ ਕਾ, ਆਸਾਨੀਓ ਸੇ ਨਾ ਪੂਛ ਰਾਸਤਾ ਆਪਣੀ ਮੰਜ਼ਿਲ ਕਾ, ਰਾਸਤੇ ਕੇ ਪੱਥਰੋਂ ਕੋ ਢੂੰਡ ਔਰ ਹਟਾ ਦੇ। ਔਰ ਤੁਸੀਂ ਵੀ ਇਹੀ ਕੀਤਾ ਕਿ ਸਟਰਗਲ ਕਰਦਿਆਂ ਕਰਦਿਆਂ ਜੋ ਵੀ ਰਸਤੇ ਵਿੱਚ ਮੁਸੀਬਤਾਂ ਆਈਆਂ ਉਹਨਾਂ ਨੂੰ ਤੁਸੀਂ ਕਿੱਕ ਕਰਦੇ ਗਏ ਅਤੇ ਦੂਰ ਕਰਦੇ ਹੋਏ ਆਪਣਾ ਇੱਕ ਮੁਕਾਮ ਹਾਸਿਲ ਕੀਤਾ। ਅਤੇ ਉਸ ਤੋਂ ਬਾਅਦ ਹੁਣ ਜਿਵੇਂ ਮੈਂ ਤੁਹਾਡੇ ਬਾਰੇ ਕਾਫੀ ਕੁਛ ਸੁਣਿਆ ਸੀਗਾ ਕਿ ਤੁਸੀਂ ਐਜ਼ ਏ ਮਾਡਲ ਵੀ, ਇਹ ਮਾਡਲਿੰਗ ਦਾ ਸ਼ੌਂਕ ਪੜ੍ਹਾਈ ਸੀ, ਉਸ ਤੋਂ ਬਾਅਦ ਇਹ ਮਾਡਲਿੰਗ ਦਾ ਸ਼ੌਂਕ ਉੱਥੋਂ ਤੱਕ ਕਿਵੇਂ ਪਹੁੰਚੇ? ਦੇਖੋ ਜੀ, ਮੈਂ ਕਦੀ ਸੋਚਿਆ ਨਹੀਂ ਸੀਗਾ, ਕਹਿੰਦੇ ਨੇ ਨਾ ਸੁਪਨੇ ਤਾਂ ਬਹੁਤ ਵੱਡੇ ਵੱਡੇ ਸੀਗੇ, ਲੇਕਿਨ ਰਸਤਾ ਨਹੀਂ ਪਤਾ ਸੀਗਾ, ਕਿਉਂਕਿ ਵੱਡੀ ਪਰਿਵਾਰ ਵਿੱਚ ਮੈਂ ਸੀ ਤੇ ਕੋਈ ਗਾਈਡ ਕਰਨ ਵਾਲਾ ਵੀ ਨਹੀਂ ਸੀਗਾ, ਭੈਣ ਭਰਾ ਮੇਰੇ ਬਹੁਤ ਛੋਟੇ ਸੀਗੇ ਤੇ ਉਹਨਾਂ ਨੂੰ ਵੀ ਪੜ੍ਹਾਉਣਾ, ਉਹਨਾਂ ਦੀ ਵੀ ਜ਼ਿੰਮੇਵਾਰੀ ਮੇਰੇ ਤੇ ਹੁੰਦੀ ਸੀ ਕਿ ਨਹੀਂ ਉਹ ਵੀ ਸਹੀ ਰਾਹ ਤੇ ਪੈਣ, ਹੈ ਨਾ, ਜੇ ਮੈਂ ਪੜ੍ਹ ਰਹੀ ਹਾਂ ਤੇ ਉਹ ਵੀ ਪੜ੍ਹਨ। ਮੇਰੀ ਮੈਰਿਜ ਟਾਈਮ ਮੇਰੀ ਸਿਸਟਰ 4th class ਵਿੱਚ ਸੀਗੀ ਸਿਰਫ, ਤਾਂ ਮੈਨੂੰ ਇਹ ਹੁੰਦਾ ਸੀਗਾ ਕਿ ਨਹੀਂ ਇਹਨਾਂ ਨੂੰ ਵੀ ਦੇਖਣਾ ਮੈਂ, ਤੇ ਸੁਪਨਿਆਂ ਨੂੰ ਮਤਲਬ ਰਾਹ ਦੇਣ ਵਾਲਾ ਕੋਈ ਵੀ ਨਹੀਂ ਸੀਗਾ। ਅੱਛਾ ਜੀ। ਤੇ ਇਹ ਵੀ ਮੈਂ ਟੀਵੀ 'ਚ ਦੇਖਿਆ ਇੱਦਾਂ ਹੀ ਕਿ ਮਿਸਿਸ ਪੰਜਾਬ ਹੋ ਰਿਹਾ ਕਿਤੇ, ਤੇ ਮੇਰੇ ਬੱਚਿਆਂ ਨੇ ਕਿਹਾ ਮੰਮਾ ਮੰਮਾ ਤੁਸੀਂ ਇੰਨਾ ਸੋਹਣਾ ਡਾਂਸ ਕਰਦੇ ਆ, ਤੁਸੀਂ ਸਕੂਲ 'ਚ ਇੰਨਾ ਕੁਛ ਕਰਦੇ, ਤੁਸੀਂ ਜਾਓ। ਮੈਨੂੰ ਬੜਾ ਵੱਡਾ ਇੱਕ ਸੁਪਨਾ ਹੁੰਦਾ ਸੀ ਮੈਂ ਕਦੀ ਕਾਲਜ ਜਾਵਾਂ, ਮੈਨੂੰ ਮੌਕਾ ਹੀ ਨਹੀਂ ਮਿਲਿਆ ਕਦੀ ਉਹ ਕਾਲਜ ਜਾਣ ਦਾ, ਜਾਣਾ ਐਗਜ਼ਾਮ ਦੇ ਕੇ ਵਾਪਿਸ ਆ ਜਾਣਾ, ਤੇ ਕਦੀ ਉੱਥੇ ਪੜ੍ਹਨ ਦਾ ਮੌਕਾ ਨਹੀਂ ਮਿਲਿਆ ਮੇਰੀ ਲਾਈਫ 'ਚ, ਇਹ ਸੁਪਨਾ ਅਧੂਰਾ ਰਹਿ ਗਿਆ ਮੇਰਾ। ਬਿਲਕੁਲ।
ਤੇ ਮੈਨੂੰ ਕਹਿੰਦੇ ਕਿ ਤੁਸੀਂ ਨਾ ਮੰਮਾ ਇੱਥੇ ਆਡੀਸ਼ਨਸ ਦੇਣ ਜਾਓ ਜੀ। ਮੈਂ ਘਰ ਵਿੱਚ ਬਿਨਾਂ ਕਿਸੇ ਨੂੰ ਵੀ ਦੱਸੇ ਮੈਂ ਆਡੀਸ਼ਨ ਦੇਣ ਚਲੀ ਗਈ ਜੀ। ਤੇ ਉਹ ਸਿਲੈਕਟ ਹੋ ਗਈ, ਸੈਮੀ ਫਾਈਨਲ ਚ ਵੀ ਚਲੇ ਗਏ ਬਿਨਾਂ ਦੱਸੇ ਹੀ। ਸੈਮੀ ਫਾਈਨਲ ਦੀ ਵੀ ਤਿਆਰੀ ਕਰ ਲਈ ਮੈਂ, ਚੁੱਪ ਕਰਕੇ ਕਮਰਾ ਬੰਦ ਕਰ ਲੈਣਾ ਔਰ ਆਪਣਾ ਟੈਲੈਂਟ ਰਾਊਂਡ ਦੀ ਤਿਆਰੀ ਕਰਨੀ। ਬੱਚੇ ਸਕੂਲ ਗਏ ਨਹੀਂ, ਬੱਚਿਆਂ ਨੂੰ ਵੀ ਦਿਖਾਉਂਦੀ ਸੀ, ਬੱਚਿਆਂ ਨੂੰ ਵੀ ਦਿਖਾਉਂਦੀ ਸੀ, ਬੇਟਾ ਦੇਖ ਮੈਂ ਮੰਮਾ ਡਾਂਸ ਕਰਦੀ ਹੈ, ਤੂੰ ਦੱਸੀਏ ਕਿਹੜਾ ਸਟੈਪ ਠੀਕ ਹੈ ਕਿਹੜਾ ਨਹੀਂ ਹੈ। ਤੇ ਅਸੀਂ ਟੀਵੀ ਤੋਂ ਹੀ ਦੇਖ ਦੇਖ ਕੇ ਸਿੱਖਣਾ ਜੀ, ਟੀਵੀ ਤੇ ਹੀ ਉਹਨਾਂ ਨੂੰ ਕਰਕੇ, ਉਹਨਾਂ ਨੇ ਰਿਕਾਰਡ ਕਰਕੇ ਮੈਨੂੰ ਦਿਖਾਉਣਾ ਕਿ ਤੁਸੀਂ ਇੱਦਾਂ ਕਰ ਰਹੇ ਹੋ। ਅੱਛਾ ਜੀ। ਤੇ ਮੈਂ ਸੈਮੀ ਫਾਈਨਲ ਕਲੀਅਰ ਕਰ ਲਿਆ, ਹੁਣ ਫਿਨਾਲੇ ਚ ਪਹੁੰਚ ਗਈ। ਅੱਛਾ ਜੀ। ਮੈਂ ਕਿਹਾ ਕਿਸੇ ਨੂੰ ਨਾ ਦੱਸਿਆ ਤੇ ਫਿਨਾਲੇ ਚ ਜਾਵਾਂਗੀ ਕਿੱਦਾਂ? ਜਾਵਾਂਗੀ ਕਿੱਦਾਂ ਜੀ, ਬਿਲਕੁਲ। 3 ਦਿਨ ਦੀ ਗਰੂਮਿੰਗ ਸੀਗੀ ਸਾਡੀ। ਅੱਛਾ ਜੀ। ਤੇ ਫਿਰ ਅਸੀਂ ਹਸਬੈਂਡ ਨੂੰ ਮੈਂ ਪਹਿਲੇ ਆਪਣੇ ਦੱਸਿਆ ਕਿ ਇਸ ਤਰ੍ਹਾਂ ਮੈਂ ਜਾ ਰਹੀ ਹਾਂ, ਤੇ ਉਹ ਕਹਿੰਦੇ ਕੋਈ ਗੱਲ ਨੀ ਤੁਸੀਂ ਜਾਓ। ਵਾਹ ਜੀ ਵਾਹ, ਅਸੀਂ ਤੁਹਾਡੇ ਨਾਲ ਹਾਂ। ਮੈਂ 3 ਦਿਨ ਦੀ ਗਰੂਮਿੰਗ ਕਲਾਸਿਸ ਕੀਤੀਆਂ, ਉਸ ਤੋਂ ਬਾਅਦ ਮੈਂ ਫਿਨਾਲੇ ਚ ਟੋਪ 5 ਚ ਆਈ। ਉਹਦੇ ਵਿੱਚ ਮੈਨੂੰ ਟਾਈਟਲਸ ਮਿਲੇ ਮਿਸਿਜ਼ ਐਕਟਿਵ ਔਰ ਮਿਸਿਜ਼ ਪਰਫੈਕਟ ਕੈਟਵਾਕ ਦਾ। ਵਾਹ ਜੀ ਵਾਹ। ਤੇ ਉਹਦੇ ਨਾਲ ਮੇਰੇ ਸੁਪਨਿਆਂ ਨੂੰ ਇੱਕ ਉਡਾਨ ਮਿਲ ਗਈ। ਉਡਾਨ ਮਿਲ ਗਈ ਜੀ, ਨਵੀਂ ਉਡਾਨ। ਹਾਂਜੀ, ਪੇਜੈਂਟਸ ਵੱਲ ਆਈ ਇੱਦਾਂ ਹੀ, ਮਾਡਲਿੰਗ ਲਾਈਨ 'ਚ ਆ ਗਈ ਮੈਂ। ਫਿਰ ਮੈਂ ਮਿਸਿਜ਼ ਨਾਰਥ ਇੰਡੀਆ 'ਚ ਪਾਰਟੀਸਪੇਟ ਕੀਤਾ, ਫਿਰ ਮੈਂ ਮਿਸਿਜ਼ ਵੋਗ 'ਚ ਪਾਰਟੀਸਪੇਟ ਕੀਤਾ, ਇੱਦਾਂ ਇੱਦਾਂ ਪੇਜੈਂਟ ਲਾਈਨ ਵੱਲ ਮੈਂ ਚਲੀ ਗਈ। ਮਤਲਬ ਅੱਗੇ ਦੀ ਅੱਗੇ ਤੁਹਾਨੂੰ ਰਸਤੇ ਜਿਹੜੇ ਸੀਗੇ ਹੁਣ ਮਿਲਨੇ ਸ਼ੁਰੂ ਹੋ ਗਏ। 2015-16 ਦੀ ਗੱਲ ਇਹ ਹੈ ਜੀ। ਤੇ 2017 ਦੇ ਵਿੱਚ ਮੈਂ ਮਿਸਿਜ਼ ਨਾਰਥ ਇੰਡੀਆ ਵਿਨ ਕੀਤਾ। ਵਾਹ ਜੀ ਵਾਹ। ਉਸ ਤੋਂ ਬਾਅਦ ਮੇਰੀ ਲਾਈਫ ਟੋਟਲੀ ਚੇਂਜ ਹੋ ਗਈ, ਕਿਉਂਕਿ ਉੱਥੇ ਜਾ ਕੇ ਮੈਨੂੰ ਆਪਣੇ ਆਪ ਨਾਲ ਮਿਲਣ ਦਾ ਮੌਕਾ ਮਿਲਿਆ, ਜਿਹੜਾ ਮੈਂ ਕਿਤੇ 18-17 ਸਾਲ ਪਹਿਲੇ ਖੋ ਚੁੱਕੀ ਸੀਗੀ। ਤਾਂ ਮੈਂ ਉਸ ਟਾਈਮ ਆਪਣੇ ਆਪ ਨੂੰ ਦੇਖਿਆ, ਕਿਉਂਕਿ ਮੈਰਿਜ ਤੋਂ ਬਾਅਦ ਤੁਹਾਨੂੰ ਵੀ ਪਤਾ ਲੇਡੀਜ਼ ਬੜਾ ਕੁਝ ਖੋ ਜਾਂਦਾ ਹੈ, ਆਤਮਵਿਸ਼ਵਾਸ ਹੀ ਸਾਡਾ ਖੋ ਜਾਂਦਾ ਬਿਲਕੁਲ, ਤੇ ਆਪਣੇ ਆਪ ਵੱਲ ਅਸੀਂ ਧਿਆਨ ਨਹੀਂ ਦੇ ਪਾਉਂਦੇ ਜੀ। ਬਿਲਕੁਲ। ਮੈਂ ਵੀ ਇੰਨੀ ਮੋਟੀ ਲੇਡੀ ਵਾਂਗ ਪੂਰਾ ਦਿਨ ਟਿਪੀਕਲ ਹਾਊਸ ਵਾਈਫ, ਘਰ ਦਾ ਕੰਮ ਕਰੀ ਜਾਣਾ ਹੈ, ਕੋਈ ਦੇਖਣਾ ਹੀ ਨਹੀਂ ਕਿਸੇ ਵੱਲ, ਦੁਨੀਆ ਵੱਲ। ਤੇ ਉੱਥੇ ਜਾ ਕੇ ਮੈਨੂੰ ਮੌਕਾ ਮਿਲਿਆ ਨਾ, ਜਦੋਂ ਰਿਪ੍ਰੈਜੈਂਟ ਕਰਨ ਦਾ, ਪੰਜਾਬ ਨੂੰ ਰਿਪ੍ਰੈਜੈਂਟ ਕਰਨਾ ਸੀ ਉੱਥੇ, ਤਾਂ ਉਸ ਟਾਈਮ ਮੈਨੂੰ ਫੀਲ ਹੋਇਆ ਜ਼ਿਆਦਾ ਕਿ ਮੈਂ ਉੱਥੇ ਕਿੱਥੇ ਖੜੀ ਹਾਂ ਅੱਜ ਮੈਂ। ਹਾਂਜੀ। ਤੇ ਉੱਥੇ ਜਾ ਕੇ ਲਾਈਫ ਟਰਨਿੰਗ ਪੁਆਇੰਟ ਸੀਗਾ ਮੇਰੀ ਲਾਈਫ ਦਾ। ਉੱਥੇ ਜਾ ਕੇ ਮੈਂ ਆਪਣੇ ਵੱਲ ਧਿਆਨ ਦਿੱਤਾ, ਮੈਂ ਆਪਣੇ ਆਪ ਨੂੰ ਫਿੱਟ ਕੀਤਾ ਪਹਿਲੇ, ਫਿਰ ਉਹਦੀ ਤਿਆਰੀ ਜ਼ੋਰਾਂ ਸ਼ੋਰਾਂ ਨਾਲ ਕੀਤੀ, ਤੇ ਉਹ ਮੈਂ ਵਿਨ ਕੀਤਾ। ਉਸ ਤੋਂ ਬਾਅਦ ਮੇਰੀ ਲਾਈਫ ਬਿਲਕੁਲ ਬਦਲ ਗਈ, ਰਸਤੇ ਆਸਾਨ ਹੁੰਦੇ ਗਏ ਔਰ ਰਸਤੇ ਮਿਲਦੇ ਗਏ ਹਾਂਜੀ। ਉੱਥੇ ਜਾ ਕੇ ਹੀ ਮੈਂ ਮਤਲਬ ਆਪਣੀ ਇੰਟਰੋਡਕਸ਼ਨ ਜਦੋਂ ਦਿੱਤੀ, ਸਾਰੇ ਬਹੁਤ ਇੰਪ੍ਰੈਸ ਹੋਏ ਮੇਰੀ ਇੰਟਰਵਿਊ ਤੋਂ, ਤਾਂ ਉਹਨਾਂ ਨੇ ਬੋਲਿਆ ਕਿ ਨਹੀਂ ਤੁਹਾਡੇ ਤੇ ਅਸੀਂ ਕਿਤਾਬ ਵੀ ਲਿਖਣਾ ਚਾਹੁੰਦੇ ਹਾਂ। ਵਾਹ ਜੀ ਵਾਹ। ਅੱਛਾ ਜੀ। ਤੇ ਮੇਰੀ ਹਾਂਜੀ ਇੱਕ ਕਿਤਾਬ ਛਪੀ ਲੰਡਨ ਦੇ ਵਿੱਚ, ਜਿਹੜੀ ਹੈ ਕਿ 50 ਮੋਸਟ ਇਨਫਲੂਐਂਸ਼ੀਅਲ ਇੰਡੀਅਨ ਵੂਮੈਨ ਵਰਲਡਵਾਈਡ। ਵਾਹ ਜੀ ਵਾਹ, ਗ੍ਰੇਟ। ਉਹਦੇ ਵਿੱਚ ਮੇਰਾ ਨਾਮ ਆਇਆ, ਜਿਹਦੇ ਵਿੱਚ ਹੇਮਾ ਮਾਲਨੀ ਜੀ, ਪ੍ਰਿਯੰਕਾ ਚੋਪੜਾ, ਐਸ਼ਵਰਿਆ ਰਾਏ, ਸੁਸ਼ਮਿਤਾ ਸੇਨ, ਉਹਨਾਂ ਦੀਆਂ ਜੀਵਨੀਆਂ ਲਿਖੀਆਂ ਗਈਆਂ ਨੇ, ਉਹਦੇ ਵਿੱਚ ਮੇਰੀ ਜੀਵਨੀ ਵੀ ਲਿਖੀ ਗਈ। ਕਿਉਂਕਿ ਇੰਨੀ ਛੋਟੀ ਉਮਰੇ ਵਿਆਹ ਹੋ ਜਾਣਾ ਹਨਾ। ਹਾਂਜੀ, ਫਿਰ ਬੱਚੇ ਹੋ ਜਾਣੇ, ਫੁੱਲ ਸਟਾਪ ਲੱਗ ਜਾਂਦੀ ਨਾ ਲਾਈਫ 'ਚ, ਵਿਆਹ ਤੋਂ ਬਾਅਦ ਸਮਝੋ ਕਿ ਤੁਹਾਡੇ ਸੁਪਨੇ ਖਤਮ ਹੈ, ਤੁਹਾਡੀ ਲਾਈਫ ਬਿਲਕੁਲ ਖਤਮ ਹੈ। ਲੇਕਿਨ ਉਸ ਤੋਂ ਬਾਅਦ ਉਭਰ ਕੇ ਬਾਹਰ ਨਿਕਲਣਾ, ਉਹ ਬਹੁਤ ਵੱਡੀ ਗੱਲ ਸੀ, ਚੁਣੌਤੀ ਹੁੰਦੀ ਹੈ। ਤੇ ਇਹ ਕਿਤਾਬ ਅਮਰ ਸਿੰਘ ਜੀ ਨੇ ਸਾਡੀ ਇੱਥੇ ਦਿੱਲੀ ਦੇ ਵਿੱਚ ਕੰਸਟੀਟਿਊਸ਼ਨ ਕਲੱਬ ਆਫ ਇੰਡੀਆ ਦੇ ਵਿੱਚ ਵੀ ਲਾਂਚ ਹੋਈ। ਅੱਛਾ। ਦੈਨ ਉਸ ਤੋਂ ਬਾਅਦ ਲੰਡਨ ਦੇ ਵਿੱਚ ਵੀ ਇਹ ਲਾਂਚ ਹੋਈ। ਵਾਹ ਜੀ। ਮੈਨੂੰ ਉੱਥੇ ਮੌਕਾ ਮਿਲਿਆ, ਇਹਦਾ ਇੱਕ ਹਿੱਸਾ ਬਣਨ ਦਾ ਬਹੁਤ ਵੱਡੀ ਗੱਲ ਸੀ ਮੇਰੇ ਲਈ। ਅੱਛਾ। ਨਹੀਂ ਬਿਲਕੁਲ, ਉਹ ਤੇ ਮਾਣ ਵਾਲੀ ਗੱਲ, ਮਾਣ ਵਾਲੀ ਗੱਲ, ਇੰਨੀ ਦੁਨੀਆ ਦੇ ਸਾਹਮਣੇ ਖੜੇ ਹੋਣਾ ਔਰ ਇੱਕ ਓਨਰ ਲੈਣਾ ਲੈਣਾ ਬਿਲਕੁਲ। ਉਸ ਤੋਂ ਬਾਅਦ ਮੈਂ ਲਾਈਫ ਟੋਟਲੀ ਮੇਰੀ ਚੇਂਜ ਹੋ ਗਈ ਬਸ। ਨਹੀਂ ਫਿਰ ਇੱਥੇ ਤਾਂ ਮੈਂ ਕਹਾਂਗੀ ਕਿ ਤੁਹਾਡੇ ਪਤੀ ਤੇ ਤੁਹਾਡਾ ਪੂਰਾ ਸਹੁਰਾ ਪਰਿਵਾਰ ਬਿਲਕੁਲ ਮਤਲਬ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਛੋਟੀ ਉਮਰ ਤੋਂ ਹੀ ਤੁਹਾਡਾ ਸਾਥ ਵੀ ਦਿੱਤਾ ਇੱਕ ਤਰ੍ਹਾਂ ਨਾਲ ਆਪਾਂ ਕਹਿ ਲਈਏ। ਬੇਸ਼ੱਕ ਤੁਹਾਡੇ ਇਕੱਲਿਆਂ ਦਾ ਸੰਘਰਸ਼ਮਈ ਜੀਵਨ ਰਿਹਾ, ਪਰ ਉਹਨਾਂ ਦਾ ਵੀ ਰੋਲ ਓਨਾ ਹੀ ਜ਼ਿਆਦਾ, ਕਿਉਂਕਿ ਉਹਨਾਂ ਨੇ ਕਦੇ ਤੁਹਾਨੂੰ ਰੋਕ ਟੋਕ ਨਹੀਂ ਕੀਤੀ। ਬਿਲਕੁਲ ਹੈ ਨਾ ਜੀ। ਤੇ ਮਾਡਲਿੰਗ ਤੋਂ ਬਾਅਦ ਫਿਰ ਮੈਂ ਸੁਣਿਆ ਕਿ ਤੁਸੀਂ ਐਂਕਰਿੰਗ ਵਿੱਚ ਵੀ ਆਏ ਹੋ, ਹਾਂਜੀ ਹੈ ਨਾ, ਤੇ ਐਕਟਿੰਗ ਦੇ ਵਿੱਚ ਵੀ ਤੁਸੀਂ ਅੱਜ ਕੱਲ੍ਹ ਆਪਣਾ ਸਿੱਕਾ ਜਿਹੜਾ ਉਹ ਜਮਾ ਰਹੇ ਹੋ। ਬਿਲਕੁਲ। ਇਹ ਸਾਰੇ ਫਿਰ ਉਸ ਤੋਂ ਰਸਤੇ ਇਹ ਕਿਵੇਂ ਕਿਵੇਂ ਅੱਗੇ ਸਬੱਬ ਬਣਦੇ? ਬਸ ਇਸੇ ਤਰ੍ਹਾਂ ਹੀ ਦੇਖੋ, ਜਦੋਂ ਮੇਰੀ ਮਤਲਬ ਮੈਂ ਪੇਜੈਂਟ ਪਿੰਨ ਕਰ ਦਿੱਤਾ, ਮੈਨੂੰ ਇੰਟਰਵਿਊਜ਼ ਲਈ ਬੁਲਾਇਆ ਜਾਣ ਲੱਗਿਆ ਕਿ ਤੁਸੀਂ ਮੈਮ ਤੁਹਾਡੀ ਅਸੀਂ ਇੰਟਰਵਿਊ ਲੈਣੀ ਹੈ। ਬਹੁਤ ਸਾਰੇ ਚੈਨਲਸ ਨੇ ਮੈਨੂੰ ਬੁਲਾਇਆ ਇੰਟਰਵਿਊ ਲਈ, ਤੇ ਉੱਥੇ ਜਾ ਕੇ ਜਦੋਂ ਮੈਂ ਇੰਟਰਵਿਊ ਕੀਤੀ ਤਾਂ ਉਹਨਾਂ ਨੇ ਮੈਨੂੰ ਐਂਕਰਿੰਗ ਲਈ ਆਫਰ ਕੀਤਾ ਕਿ ਤੁਸੀਂ ਸਾਡੀ ਐਂਕਰਿੰਗ ਕਰੋ। ਇਸੇ ਤਰ੍ਹਾਂ ਹੀ ਮੈਨੂੰ ਮੌਕਾ ਮਿਲਿਆ ਐਂਕਰਿੰਗ ਕਰਨ ਦਾ। ਉਸ ਤੋਂ ਬਾਅਦ ਇਹਨਾਂ ਦੇ ਨਾਲ ਹੀ ਐਂਕਰਿੰਗ ਕਰਦੇ ਕਰਦੇ ਮੇਰਾ ਬਹੁਤ ਸਾਰੇ ਐਕਟਰਸ ਦੇ ਨਾਲ, ਆਰਟਿਸਟ ਦੇ ਨਾਲ ਇੰਟਰਵਿਊ ਕਰਨ ਦਾ ਮੌਕਾ ਮਿਲਿਆ। ਉਹਨਾਂ ਦੀ ਇੰਟਰਵਿਊ ਕਰਦੀ ਗਈ ਤਾਂ ਮੈਨੂੰ ਉਹਨਾਂ ਨੇ ਬੋਲਿਆ ਕਿ ਤੁਸੀਂ ਐਕਟਿੰਗ ਵੱਲ ਕਿਉਂ ਨਹੀਂ ਟਰਾਈ ਕਰਦੇ ਜੀ, ਕਿ ਤੁਸੀਂ ਐਕਟਿੰਗ ਵੱਲ ਆਓ। ਤੇ ਇੱਦਾਂ ਹੀ ਮੈਨੂੰ ਮੂਵੀ 'ਚ ਕੰਮ ਕਰਨ ਦਾ ਮੌਕਾ ਮਿਲਿਆ। ਤੇਰੀ ਮੇਰੀ ਗੱਲ ਬਣ ਗਈ ਮੂਵੀ, ਹੱਲੇ ਰਿਲੀਜ਼ ਨਹੀਂ ਹੋਈ ਹੈ, ਪ੍ਰੀਤੀ ਸਪਰੂ ਜੀ ਨੇ ਉਹਨੂੰ ਡਾਇਰੈਕਟ ਕੀਤਾ। ਉਹਦੇ ਵਿੱਚ ਰੁਬੀਨਾ ਬਾਜਵਾ, ਅਖਿਲ, ਗੁਗੂ ਗਿੱਲ ਸਰ, ਤੇ ਉਹਨਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਬਹੁਤ ਵਧੀਆ ਉਹ ਸਫ਼ਰ
ਬਹੁਤ ਖੁਸ਼ੀ ਸੀ ਉਸ ਦਿਨ ਮੈਂ ਜਿਸ ਦਿਨ ਮੇਰੀ ਫਸਟ ਮੂਵੀ ਦਾ ਸ਼ੂਟ ਸੀਗਾ ਉਸ ਤੋਂ ਬਾਅਦ ਮੈਂ ਇੱਕ ਹੋਰ ਕੀਤੀ ਬ੍ਰੇਕਿੰਗ ਨਿਊਜ਼ ਮੂਵੀ ਜੀ ਹਲੇ ਉਹ ਵੀ ਰਿਲੀਜ਼ ਹੋਣੀ ਹੈ ਵੀ ਚਲੋ ਤੁਹਾਡੀਆਂ ਆਉਣ ਵਾਲੀਆਂ ਜੋ ਵੀ ਤੁਹਾਡੀਆਂ ਸਫਲਤਾਵਾਂ ਨੇ ਹੈ ਨਾ ਔਰ ਆਉਣ ਵਾਲੀਆਂ ਜਿਹੜੀਆਂ ਮੂਵੀਜ਼ ਨੇ ਉਹਨਾਂ ਲਈ ਅਸੀਂ ਸਾਡੇ ਵੱਲੋਂ ਬਹੁਤ ਸਾਰੀਆਂ ਤੁਹਾਨੂੰ ਮੁਬਾਰਕਾਂ ਪਹਿਲਾਂ ਹੀ ਅਤੇ ਵਾਹਿਗੁਰੂ ਕਰੇ ਕਿ ਤੁਸੀਂ ਇੱਦਾਂ ਹੀ ਅੱਗੇ ਦੀ ਅੱਗੇ ਵੱਧਦੇ ਜਾਓ ਅਤੇ ਇੱਥੇ ਮੈਂ ਇੱਕ ਗੱਲ ਹੋਰ ਜ਼ਰੂਰ ਪੁੱਛਣਾ ਚਾਹਾਂਗੀ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਾਹਰ ਜਾਂਦੇ ਹੋ ਪਿੱਛੇ ਘਰ ਪਰਿਵਾਰ ਫਿਰ ਉਹ ਸਾਰਾ ਕਿਵੇਂ ਐਡਜਸਟ ਹੁੰਦਾ ਕਿਉਂਕਿ ਥੋੜ੍ਹੀ ਜਿਹੀ ਦਿੱਕਤ ਆਉਂਦੀ ਬਹੁਤ ਸਾਰੀ ਦਿੱਕਤ ਆਉਂਦੀ ਹੈ ਜੀ ਥੋੜ੍ਹੀ ਨਹੀਂ ਕਿਉਂਕਿ ਦੇਖੋ ਬੱਚਿਆਂ ਨੂੰ ਮੈਂ ਜ਼ਿਆਦਾਤਰ ਕੋਸ਼ਿਸ਼ ਕਰਦੀ ਆਪਣੇ ਨਾਲ ਹੀ ਲੈ ਕੇ ਜਾਂਦੀ ਹਾਂ ਹਰ ਜਗ੍ਹਾ 'ਤੇ ਜੀ ਅਤੇ ਦੇਖਦੀ ਹਾਂ ਕਿ ਟਾਈਮਿੰਗ ਕਿੱਦਾਂ ਸੈੱਟ ਹੁੰਦੀਆਂ ਨੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਮੈਂ ਪੜ੍ਹਾਈ ਟਾਈਮ ਵੀ ਆਪਣੇ ਬੱਚੇ ਨਾਲ ਹੀ ਲੈ ਕੇ ਜਾਂਦੀ ਸੀਗੀ ਕਾਲਜ ਦੇ ਬਾਹਰ ਉਹਨਾਂ ਨੇ ਬੈਠਣਾ 3 ਘੰਟੇ ਮੈਂ ਐਗਜ਼ਾਮ ਦੇਣਾ ਅਤੇ ਲੈ ਕੇ ਆਉਣਾ ਈਵਨ 3 ਮਹੀਨਿਆਂ ਦਾ ਬੱਚਾ ਵੀ ਮੈਂ ਆਪਣੇ ਨਾਲ ਲੈ ਕੇ ਜਾਂਦੀ ਰਹੀ ਹਾਂ ਜਦੋਂ ਮੇਰਾ ਫਸਟ ਬੇਟਾ ਹੋਇਆ ਉਸ ਤੋਂ ਬਾਅਦ ਦੂਸਰਾ ਹੋ ਗਿਆ ਤਾਂ ਉਹਨੂੰ ਹੁੰਦਾ ਸੀ ਮੈਨੂੰ ਕਿ ਵੱਡੇ ਵਾਲਾ ਛੋਟੇ ਨੂੰ ਸੰਭਾਲ ਲਏਗਾ ਹੁਣ ਵੱਡੇ ਵਾਲਾ ਇੰਨਾ ਕੁ ਹੈਗਾ ਸਮਝਦਾਰ ਕਿ ਉਹ ਛੋਟੇ ਨੂੰ ਸੰਭਾਲ ਲੈਂਦਾ ਬੜਾ ਵਧੀਆ ਹਾਂਜੀ ਕਿਉਂਕਿ 15 ਸਾਲਾਂ ਦਾ ਮੇਰਾ ਵੱਡੇ ਵਾਲਾ ਬੇਟਾ ਛੋਟੇ ਵਾਲਾ 9 ਸਾਲਾਂ ਦਾ ਤੇ ਉਹ ਦੋਨੋਂ ਅੱਛੀ ਤਰ੍ਹਾਂ ਸੰਭਾਲ ਲੈਂਦੇ ਆਪਸ ਵਿੱਚ ਬੌਂਡਿੰਗ ਵਧੀਆ ਹੋਈ ਹੋਈ ਆ ਹਾਂਜੀ ਤੇ ਉਹ ਕੋਸ਼ਿਸ਼ ਹੁੰਦੀ ਹੈ ਨਾਲ ਲੈ ਕੇ ਜਾਵਾਂ ਜੇ ਕਦੀ ਉਹਨਾਂ ਦੀ ਸਕੂਲ ਟਾਈਮਿੰਗ ਜਾਂ ਟਿਊਸ਼ਨ ਟਾਈਮਿੰਗ ਨਹੀਂ ਹੋ ਪਾਉਂਦੀਆਂ ਸੈੱਟ ਤੇ ਉਹ ਘਰ ਵੀ ਰਹਿੰਦੇ ਨੇ ਬੜਾ ਅੱਛਾ ਤਰ੍ਹਾਂ ਮੈਨੇਜ ਕਰ ਲੈਂਦੇ ਨੇ ਬਿਲਕੁਲ ਨਹੀਂ ਚਲੋ ਬਹੁਤ ਹੀ ਵਧੀਆ ਤੇ ਹੁਣ ਉਸ ਤੋਂ ਬਾਅਦ ਮੈਂ ਦੇਖਿਆ ਕਿ ਤੁਸੀਂ ਸਮਾਜ ਸੇਵੀ ਵੀ ਹੋ ਹੈ ਨਾ ਔਰ ਕਈ ਜਗ੍ਹਾ ਤੇ ਬ੍ਰਾਂਡ ਅੰਬੈਸਡਰ ਵੀ ਕਈ ਕੰਪਨੀਜ਼ ਦੇ ਤੁਸੀਂ ਹੈ ਨਾ ਰਹਿ ਚੁੱਕੇ ਹੋ ਜਾਂ ਇਹ ਇਹਦੇ ਵਿੱਚ ਵੀ ਹੈਗੇ ਹੋ ਇਹ ਸਾਰਾ ਇਹ ਵੀ ਸਾਡੇ ਦਰਸ਼ਕ ਜ਼ਰੂਰ ਜਾਣਨਾ ਚਾਹਣਗੇ ਤੁਹਾਡੇ ਹਾਂਜੀ ਹਾਂਜੀ ਮੈਂ ਪਹਿਲੇ ਤੋਂ ਹੀ ਇਹ ਸੋਚਿਆ ਸੀਗਾ ਕਿ ਜੇ ਕਦੀ ਵੀ ਮੈਂ ਮਾਡਲਿੰਗ 'ਚ ਆਉਂਦੀ ਹਾਂ ਕੁਛ ਵੀ ਮੈਨੂੰ ਮਿਲਦਾ ਉਹਦਾ ਤੇ ਮੈਂ ਸੋਸ਼ਲ ਐਕਟੀਵਿਟੀਜ਼ ਵਿੱਚ ਉਹਨੂੰ ਲਗਾਵਾਂਗੀ ਤੇ ਹਾਂਜੀ ਮੈਂ ਫਿਰ ਐਨਜੀਓਜ਼ ਨਾਲ ਜੁੜੀ ਮੈਂ ਡ੍ਰੀਮ ਮੇਕਰ ਐਨਜੀਓ ਦੀ ਨੈਸ਼ਨਲ ਡਿਪਟੀ ਡਾਇਰੈਕਟਰ ਵੀ ਹਾਂ ਉਹਦੇ ਵਿੱਚ ਅਸੀਂ ਹਮੇਸ਼ਾ ਹੀ ਸਲਮ ਏਰੀਆ ਦੇ ਵਿੱਚ ਜਾ ਕੇ ਉਹਨਾਂ ਨੂੰ ਐਜੂਕੇਟ ਕਰਦੇ ਹਾਂ ਬੱਚਿਆਂ ਨੂੰ ਫ੍ਰੀ ਆਫ ਕੋਸਟ ਟਿਊਸ਼ਨ ਦਿੰਦੇ ਹਾਂ ਉਹਨਾਂ ਨੂੰ ਸਟੇਸ਼ਨਰੀ ਪ੍ਰੋਵਾਈਡ ਕਰਵਾਉਂਦੇ ਹਾਂ ਉਹਨਾਂ ਨੂੰ ਫਿਰ ਆਪਣੇ ਜਿੰਨੇ ਵੀ ਸਾਡੇ ਤਿਉਹਾਰ ਹੁੰਦੇ ਨੇ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਨਾਲ ਜਾ ਕੇ ਮਨਾਈਏ ਅਸੀਂ ਆਪਣਾ ਬਰਥਡੇ ਹੈ ਜਾਂ ਮੇਰੇ ਬੱਚਿਆਂ ਦਾ ਕੁਛ ਵੀ ਹੈ ਤਾਂ ਅਸੀਂ ਜਨਮ ਦਿਨ ਉਹਨਾਂ ਦੇ ਨਾਲ ਜਾ ਕੇ ਮਨਾਉਂਦੇ ਹਾਂ ਤਾਂ ਕਿ ਛੋਟੀ ਛੋਟੀ ਖੁਸ਼ੀ ਉਹਨਾਂ ਦੇ ਲਈ ਵੱਡੀ ਖੁਸ਼ੀ ਬਣ ਕੇ ਸਾਹਮਣੇ ਆਵੇ ਇਹ ਕੋਸ਼ਿਸ਼ ਰਹਿੰਦੀ ਹੈ ਮੇਰੀ ਤੇ ਮੈਂ ਇਸੇ ਤਰ੍ਹਾਂ ਹੀ ਹੋਰ ਵੀ ਕਾਫੀ ਸਾਰੇ ਸਮਾਜ ਸੇਵਕਾਂ ਦੇ ਨਾਲ ਜੁੜੀਆਂ ਸੰਸਥਾਵਾਂ ਦੇ ਨਾਲ ਜੁੜੀਆਂ ਜਿੱਥੇ ਕਿ ਲੋਕਾਂ ਦੀ ਹੈਲਪ ਕਰੀ ਦੀ ਅਸੀਂ ਲੇਡੀਜ਼ ਹੋ ਗਈਆਂ ਓਲਡ ਏਜ ਹੋਮਸ ਹੋ ਗਏ ਉਹਨਾਂ ਦੇ ਵਿੱਚ ਜਾ ਕੇ ਅਸੀਂ ਉਹਨਾਂ ਨੂੰ ਛੋਟੀ ਛੋਟੀ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਨਹੀਂ ਵਾਹ ਜੀ ਵਾਹ ਇਹ ਤਾਂ ਇੱਕ ਬਹੁਤ ਹੀ ਪ੍ਰੇਰਣਾ ਹੈ ਪੂਰੀ ਦੁਨੀਆ ਦੇ ਲਈ ਕਿਉਂਕਿ ਮੈਂ ਦੇਖਿਆ ਕਿ ਤੁਸੀਂ ਮੈਨੂੰ ਕਿਹਾ ਕਿ ਆਪਣੀਆਂ ਜਿਹੜੀਆਂ ਖੁਸ਼ੀਆਂ ਨੇ ਜਿੰਨੀਆਂ ਵੀ ਖੁਸ਼ੀਆਂ ਨੇ ਉਹ ਇਹਨਾਂ ਲੋਕਾਂ ਨਾਲ ਜਾ ਕੇ ਸਾਂਝੀਆਂ ਕਰਦੇ ਹੋ ਤੇ ਇੱਕ ਤਰ੍ਹਾਂ ਦੀਆਂ ਇਹ ਦੁਆਵਾਂ ਹੁੰਦੀਆਂ ਨੇ ਵੱਡਿਆਂ ਦੀਆਂ ਜਾਂ ਬੱਚਿਆਂ ਦੀਆਂ ਕਿਉਂਕਿ ਬੱਚਿਆਂ ਨੂੰ ਅਸੀਂ ਜਿਹੜੇ ਰੱਬ ਦੇ ਰੂਪ ਮੰਨਦੇ ਹਾਂ ਤੇ ਉਹਨਾਂ ਦੀਆਂ ਦੁਆਵਾਂ ਦੇ ਬਗੈਰ ਪਿਆਰ ਦੇ ਬਗੈਰ ਕੁਝ ਵੀ ਸੰਭਵ ਨਹੀਂ ਤੇ ਲੱਗਦਾ ਹੈ ਕਿ ਇੱਥੋਂ ਤੱਕ ਪਹੁੰਚੇ ਹੋ ਤੇ ਨਾਲ ਨਾਲ ਤੁਹਾਡੇ ਉਹ ਦੁਆਵਾਂ ਨੇ ਵੀ ਬਿਲਕੁਲ ਅਸਰ ਕੀਤਾ ਉਹ ਮੈਂ ਕਹਿੰਦੀ ਹਾਂ ਕਿ ਮੈਨੂੰ ਇੰਨਾ ਕੁ ਪਿਆਰ ਕਰਦੇ ਨੇ ਉਹ ਬੱਚੇ ਬਹੁਤ ਹੀ ਜ਼ਿਆਦਾ ਲਾਸਟ ਈਅਰ ਵੀ ਮੇਰਾ ਜਦ ਬਰਥਡੇ ਸੀਗਾ ਤੇ ਮੈਂ ਐਂਟਰ ਵੀ ਨਹੀਂ ਕਰਦੀ ਹਾਂ ਉਹ ਜ਼ੋਰ ਜ਼ੋਰ ਦੀ ਬੋਲਦੇ ਹੈਪੀ ਬਰਥਡੇ ਜੋਤੀ ਆਂਟੀ ਮੈਨੂੰ ਇੰਨਾ ਵਧੀਆ ਲੱਗਦਾ ਉਹ ਚੀਜ਼ ਮੈਨੂੰ ਲੱਗਦਾ ਮੈਂ ਆਪਣੇ ਬੱਚਿਆਂ ਨੂੰ ਇਹ ਸਿਖਾਉਂਦੀ ਹਾਂ ਬੱਚੇ ਉਹ ਸਕੂਲ 'ਚ ਪਾਰਟੀ ਦੇਣ ਨਾਲੋਂ ਕਿਸੇ ਹੋਰ ਪਾਰਟੀ ਕਰਨ ਨਾਲੋਂ ਇੱਥੇ ਇਹਨਾਂ ਨਾਲ ਸੈਲੀਬ੍ਰੇਟ ਕਰੋ ਕਿ ਜਿਹੜੇ ਤੁਹਾਡੇ ਬਰਥਡੇ ਦੀ ਉਡੀਕ ਸੱਚੀ ਨਾਲ ਕਰ ਰਹੇ ਨੇ ਉਡੀਕ ਰਹੇ ਹੁੰਦੇ ਨੇ ਕਿ ਕਦੀ ਪਤਾ ਨਹੀਂ ਕਦੋਂ ਆਏਗਾ ਇਹਨਾਂ ਦਾ ਬਰਥਡੇ ਤੇ ਸਾਨੂੰ ਕੁਝ ਖੁਸ਼ੀਆਂ ਆਉਣਗੀਆਂ ਸਾਡੇ ਘਰ ਵੀ ਤੁਹਾਡੀ ਦੀਵਾਲੀ ਆ ਦੁਸਹਿਰਾ ਤੇ ਉਹ ਉਡੀਕ ਰਹੇ ਹੁੰਦੇ ਨੇ ਬਿਲਕੁਲ ਮੈਨੂੰ ਵੀ ਹੁੰਦਾ ਕਿ ਮੈਂ ਕਿਸੇ ਵੀ ਤਰ੍ਹਾਂ ਪਹਿਲੇ ਉਹਨਾਂ ਕੋਲ ਪਹੁੰਚਾਂ ਕਿ ਜ਼ਿਆਦਾ ਵੇਟ ਨਾ ਕਰਾਵਾਂ ਉਹਨਾਂ ਨੂੰ ਤੇ ਸਵੇਰੇ ਸਵੇਰੇ ਦੇ ਟਾਈਮ ਹੀ ਪਹੁੰਚ ਜਾਵਾਂ ਤਾਂ ਕਿ ਉਹਨਾਂ ਨੂੰ ਪੂਰਾ ਦਿਨ ਲੱਗੇ ਨਹੀਂ ਵੇਟ ਕਰਨ ਦੇ ਕਿਤੇ ਮੈਂ ਸ਼ਾਮ ਨੂੰ ਲੇਟ ਹੋ ਜਾਵਾਂ ਤੇ ਉਹ ਵਿਚਾਰੇ ਉਡੀਕ ਉਡੀਕ ਕੇ ਬੈਠੇ ਰਹਿਣ ਤੇ ਮੈਂ ਤੁਹਾਡੇ ਹਸਬੈਂਡ ਤੇ ਬੱਚਿਆਂ ਦੇ ਬਾਰੇ ਜ਼ਰੂਰ ਪੁੱਛਣਾ ਚਾਹਾਂਗੀ ਮੇਰੇ ਹਸਬੈਂਡ ਦਾ ਨਾਮ ਹੈ ਜੀ ਸਰਦਾਰ ਗੁਰਪ੍ਰੀਤ ਸਿੰਘ ਹੈਪੀ ਦੇ ਨਾਮ ਨਾਲ ਸਾਰੇ ਉਹਨਾਂ ਨੂੰ ਜਾਣਦੇ ਨੇ ਉਹਨਾਂ ਨੇ ਮੇਰਾ ਤੁਹਾਨੂੰ ਦੱਸਿਆ ਕਿ ਹਰ ਕਦਮ ਤੇ ਬਹੁਤ ਸਾਥ ਦਿੱਤਾ ਜੀ ਮੇਰੇ 2 ਬੇਟੇ ਹੈ ਜੀ ਤੇ ਇੱਕ ਦਾ ਨਾਮ ਹੈ ਹਰਜਸ਼ਨਜੋਤ ਸਿੰਘ ਜੀ ਤੇ ਦੂਸਰੇ ਵਾਲੇ ਦਾ ਨਾਮ ਹੈ ਗੁਰੇਕਮ ਸਿੰਘ ਜੀ ਤੇ ਜਿਹੜੇ ਮੈਨੂੰ ਹਮੇਸ਼ਾ ਹੀ ਮੋਟੀਵੇਟ ਕਰਦੇ ਨੇ ਜਿਸ ਤਰ੍ਹਾਂ ਅਸੀਂ ਸੁਣਦੇ ਸੀਗੇ ਕਿ ਬੱਚਿਆਂ ਨੂੰ ਮੈਂ ਬੋਲਦੀ ਸੀ ਨਾ ਐਗਜ਼ਾਮ ਵੇਲੇ ਬੱਚੇ ਉਹ ਡਰਨਾ ਨਹੀਂ ਹੈ ਤੁਸੀਂ ਵਧੀਆ ਕਰਕੇ ਆਉਣਾ ਹੁਣ ਮੈਂ ਜਦੋਂ ਵੀ ਕਿਤੇ ਜਾਂਦੀ ਹਾਂ ਮੈਨੂੰ ਬੋਲਦੇ ਮੋਟੀਵੇਟ ਕਰਦੇ ਨੇ ਹਾਂਜੀ ਮੰਮਾ ਤੁਸੀਂ ਚੱਲੇ ਬਿਲਕੁਲ ਨਹੀਂ ਡਰਨਾ ਤੁਸੀਂ ਆਪਣਾ ਵਧੀਆ ਦਿਓ ਸਟੇਜ ਤੇ ਫਸਟ ਲੈ ਕੇ ਆਇਓ ਪ੍ਰਾਈਜ਼ ਲੈ ਕੇ ਆਇਓ ਇਹ ਕਰਿਓ ਤੇ ਮੈਂ ਤੁਹਾਨੂੰ ਦੱਸਿਆ ਕਿ ਮੈਨੂੰ 100+ ਅਵਾਰਡਸ ਮਿਲ ਚੁੱਕੇ ਨੇ ਸੋਸ਼ਲ ਐਕਟੀਵਿਟੀਜ਼ ਹੋ ਗਏ ਮਾਡਲਿੰਗ ਦੇ ਵਿੱਚ ਤੇ ਹੁਣ ਉਹ ਬੜੇ ਖੁਸ਼ ਹੁੰਦੇ ਨੇ ਮੇਰੇ ਘਰ ਵੜਦੇ ਹੀ ਉਹਨਾਂ ਨੂੰ ਹੁੰਦਾ ਕਿ ਕਿੱਦਾਂ ਦੀ ਟਰੋਫੀ ਮਿਲੀ ਕੀ ਪ੍ਰਾਈਜ਼ ਮਿਲਿਆ ਤੁਹਾਨੂੰ ਦਿਓ ਅਸੀਂ ਕਿੱਥੇ ਜਗ੍ਹਾ ਬਣਾ ਕੇ ਇਹਨੂੰ ਟਿਕਾਈਏ ਮਤਲਬ ਨਾਲ ਹੀ ਨਾਲ ਬੱਚੇ ਤੁਹਾਡੀ ਹੌਸਲਾ ਅਫਜ਼ਾਈ ਕਰਦੇ ਨੇ ਜਦਕਿ ਪਹਿਲਾਂ ਤੁਸੀਂ ਉਹਨਾਂ ਦੀ ਕਰਦੇ ਸੀ ਬਿਲਕੁਲ
ਕਹਿੰਦੇ ਨੇ ਮੰਮਾ ਸਾਨੂੰ ਪਤਾ ਤੁਸੀਂ ਆਪਣਾ ਖਿਆਲ ਰੱਖੋ ਬਸ ਤੁਸੀਂ ਫਸਟ ਆਇਓ ਹਰ ਜਗ੍ਹਾ ਤੇ ਮੈਨੂੰ ਸਾਥ ਦਿੰਦੇ ਨੇ ਵਾਜੀ ਵਾ ਬਹੁਤ ਹੀ ਵਧੀਆ ਲੱਗਿਆ ਜੋਤੀ ਜੀ ਹੋਰ ਤੁਹਾਡੇ ਜ਼ਿੰਦਗੀ ਦੇ ਖੁਸ਼ੀ ਦੇ ਪਲ ਜਿਹੜੇ ਤੁਸੀਂ ਖਾਸ ਤੌਰ ਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰਨਾ ਚਾਹੁੰਦੇ ਹੋ ਖੁਸ਼ੀ ਦੇ ਪਲ ਦੇਖੋ ਮੈਨੂੰ ਇਹ ਲੱਗਦਾ ਕਿ ਮੇਰੀ ਲਾਈਫ 'ਚ ਨਾ ਛੋਟੀ ਛੋਟੀ ਖੁਸ਼ੀ ਬਹੁਤ ਮਾਇਨੇ ਰੱਖਦੀ ਹੈ ਰੱਖਦੀ ਜੀ ਮੈਂ ਕਦੀ ਵੀ ਵੱਡੀ ਖੁਸ਼ੀ ਦੀ ਆਸ ਨਹੀਂ ਕਰਦੀ ਹਾਂ ਮੈਨੂੰ ਨਹੀਂ ਹੁੰਦਾ ਕਿ ਮੈਨੂੰ ਆਹ ਚੀਜ਼ ਲੈ ਦਿਉ ਮੈਨੂੰ ਉਹ ਚੀਜ਼ ਲੈ ਦਿਉ ਮੈਂ ਜੋ ਹਾਂ ਮੈਂ ਹਮੇਸ਼ਾ ਹੀ ਬੋਲਦੀ ਹਾਂ ਆਈ ਐਮ ਹੈਪੀ ਬਲੈਸਡ ਐਂਡ ਸੈਟਿਸਫਾਈਡ ਮੈਨੂੰ ਕੁਛ ਵੀ ਹੋਰ ਨਹੀਂ ਚਾਹੀਦਾ ਬਸ ਉਹ ਬਾਬਾ ਜੀ ਦੀ ਮੈਂ ਹਮੇਸ਼ਾ ਬੋਲਦੀ ਹਾਂ ਆਈ ਐਮ ਗੋਡਸ ਫੇਵਰਟ ਚਾਈਲਡ ਕਿ ਮੈਂ ਬਾਬਾ ਜੀ ਦਾ ਇੱਕੋ ਬੱਚਾ ਜਿਸਨੂੰ ਆਪਣੇ ਆਪ ਹੀ ਮਿਲ ਰਿਹਾ ਸਭ ਕੁਛ ਤੇ ਮੈਂ ਕੁਛ ਵੀ ਮੰਗਿਆ ਨਹੀਂ ਕਦੀ ਕਿਸੇ ਤੋਂ ਵੀ ਮੈਂ ਛੋਟੀ ਛੋਟੀ ਖੁਸ਼ੀ 'ਚ ਬਹੁਤ ਖੁਸ਼ ਰਹਿੰਦੀ ਹਾਂ ਬਾਜੀ ਵਾਹ ਤੇ ਇਸ ਤੋਂ ਇਲਾਵਾ ਹੁਣ ਤੁਹਾਡੇ ਆਉਣ ਵਾਲੇ ਕੋਈ ਟਰੈਕ ਹੋਣੀ ਆ ਮੂਵੀ ਤੁਸੀਂ ਹਾਂਜੀ ਮੈਂ ਤੁਹਾਨੂੰ ਦੱਸਿਆ ਦੋ ਮੂਵੀਜ਼ ਆ ਰਹੀਆਂ ਨੇ ਮੇਰੀ ਇੱਕ ਤਾਂ ਤੇਰੀ ਮੇਰੀ ਗੱਲ ਬਣ ਗਈ ਜੀ ਪ੍ਰੀਤੀ ਸਪਰੂ ਜੀ ਵਾਲੀ ਉਸ ਤੋਂ ਬਾਅਦ ਬ੍ਰੇਕਿੰਗ ਨਿਊਜ਼ ਹੈ ਰਵੀ ਪੁੰਜ ਜੀ ਨੇ ਡਾਇਰੈਕਟ ਕੀਤਾ ਇਹਨੂੰ ਇਹ ਵੀ ਮੂਵੀ ਆ ਰਹੀ ਹੈ ਉਸ ਤੋਂ ਬਾਅਦ ਹੋਰ ਵੀ ਬਹੁਤ ਕੁਛ ਆ ਰਿਹਾ ਮੇਰੀ ਲਾਈਫ ਦੇ ਵਿੱਚ ਵਧੀਆ ਵਧੀਆ ਜਲਦੀ ਦਰਸ਼ਕਾਂ ਨਾਲ ਸਾਂਝਾ ਵੀ ਕਰਾਂਗੇ ਨਹੀਂ ਜੀ ਜ਼ਰੂਰ ਤੇ ਤੁਸੀਂ ਸਮਾਜ ਦੇ ਲਈ ਔਰਤਾਂ ਦੇ ਨਾਮ 'ਤੇ ਕੋਈ ਸੰਦੇਸ਼ ਦੇਣਾ ਚਾਹੋ ਤਾਂ ਉਹ ਜ਼ਰੂਰ ਹਾਂਜੀ ਮੈਂ ਹਮੇਸ਼ਾ ਇਹੀ ਕਹਿੰਦੀ ਹਾਂ ਔਰਤਾਂ ਨੂੰ ਕਿ ਤੁਹਾਡੇ ਅੰਦਰ ਹਰ ਕੁਛ ਕਰਨ ਦੀ ਸ਼ਕਤੀ ਹੈ ਜੇਕਰ ਅਸੀਂ ਆਪਣੇ ਪਰਿਵਾਰ ਲਈ ਆਪਣੇ ਬੱਚਿਆਂ ਲਈ ਸਭ ਕੁਛ ਕਰ ਸਕਦੇ ਹਾਂ ਤਾਂ ਸਾਨੂੰ ਸਾਡੇ ਲਈ ਵੀ ਕੁਛ ਕਰਨ ਦਾ ਹੱਕ ਹੈ ਜੀ ਬਿਲਕੁਲ ਤੇ ਲੋੜ ਹੈ ਸਿਰਫ ਆਪਣੇ ਅੰਦਰ ਛੁਪੀ ਉਸ ਸ਼ਕਤੀ ਨੂੰ ਬਾਹਰ ਲੈ ਕੇ ਆਉਣ ਦੀ ਕੁਛ ਕਰਕੇ ਹਾਂਜੀ ਕਰਕੇ ਦਿਖਾਉਣ ਦੀ ਸਮਾਂ ਕਦੀ ਵੀ ਇਹ ਨਹੀਂ ਹੁੰਦਾ ਕਿ ਆਹ ਸਮਾਂ ਠੀਕ ਹੈ ਜਾਂ ਉਹ ਸਮਾਂ ਠੀਕ ਹੈ ਜਿਸ ਦਿਨ ਤੁਹਾਨੂੰ ਮਤਲਬ ਉਹ ਤੁਸੀਂ ਆਪਣੇ ਅੰਦਰ ਦੀ ਲੇਡੀ ਨੂੰ ਇੱਕ ਪਹਿਚਾਣ ਲੈਂਦੇ ਹੋ ਉਹੀ ਸਮਾਂ ਸਹੀ ਹੈ ਬਸ ਸ਼ੁਰੂਆਤ ਕਰੋ ਆਪਣੇ ਸੁਪਨਿਆਂ ਨੂੰ ਜ਼ਰੂਰ ਪੂਰਾ ਕਰੋ ਮੰਜ਼ਿਲ ਜ਼ਰੂਰ ਮਿਲਦੀ ਹੈ ਸੋ ਜਿਵੇਂ ਕਿ ਅਸੀਂ ਹੁਣ ਜੋਤੀ ਜੀ ਨੂੰ ਸਾਰਾ ਸੁਣਿਆ ਕਿ ਜੇ ਸਾਡੇ ਅੰਦਰ ਸਵੈ ਵਿਸ਼ਵਾਸ ਹੈ ਆਤਮ ਵਿਸ਼ਵਾਸ ਹੈ ਹਿੰਮਤ ਹੈ ਹੌਸਲਾ ਹੈ ਤਾਂ ਅਸੀਂ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਅੱਗੇ ਜ਼ਰੂਰ ਵੱਧ ਸਕਦੇ ਹਾਂ ਸੋ ਜੋਤੀ ਜੀ ਬਹੁਤ ਹੀ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਅਤੇ ਤੁਸੀਂ ਤਾਂ ਪੂਰੇ ਸਮਾਜ ਦੇ ਲਈ ਆਪਣੇ ਆਪ ਦੇ ਵਿੱਚ ਇੱਕ ਉਦਾਹਰਨ ਹੋ ਇਨਸ਼ਾਅੱਲਾ ਪਰਮਾਤਮਾ ਤੁਹਾਨੂੰ ਇੰਝ ਹੀ ਹਮੇਸ਼ਾ ਤਰੱਕੀਆਂ ਬਖਸ਼ੇ ਅਤੇ ਬਹੁਤ ਹੀ ਖੁਸ਼ੀਆਂ ਦੇਵੇ ਬਹੁਤ ਵਧੀਆ ਲੱਗਿਆ ਅੱਜ ਇੱਥੇ ਆ ਕੇ ਤੁਸੀਂ ਸਭ ਨੇ ਮੈਨੂੰ ਇੱਥੇ ਬੁਲਾਇਆ ਬਹੁਤ ਵਧੀਆ ਲੱਗ ਰਿਹਾ ਮੈਨੂੰ ਵੀ ਤਹਿ ਦਿਲੋਂ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ